संगत की कचहरी, संगत की कचहरी के विच अज साढ़े नाल ने सरदार परमजीत सिंह जी सरना। इन्हां वालों समय समय से बाला साहब हॉस्पिटल नूं लैके इल्जाम लगते आए हैं। बाला साहब हॉस्पिटल जो एक बिल्डिंग अज खंडर का रूप बन चुकी है, उहदे ते सरना जी ते जो इल्जाम लगते आ रहे हैं, असीं उन्हां नाल गलबात करांगे कि असली एक की सीगा ते की इल्जाम सी ते उन्हां दे लई उन्हां कोल असीं जवाब पुछांगे। सरना जी, आप जी का स्वागत है साढ़े प्रोग्राम में। वाहेगुरू जी का खालसा, वाहेगुरू जी की फतेह। सरना जी, बाला साहब हॉस्पिटल को लैके सब तो पहले आप जी के इल्ज़ाम लगे कुछ साल पहले कि आप जी ने बाला साहब हॉस्पिटल 350 करोड़ रुपये बेच दिता, वो जोड़ा इल्ज़ाम है उस बारे आप की कहना चाहोगे? किन्ने साल तो लगता पे ये सरना जी, आप जी उत्ते इल्ज़ाम लग रहा है पिछले 5 साल 6 साल तो कि ये बाला साहब हॉस्पिटल आप जी ने 350 करोड़ रुपए के बेच दिता, वो जो 350 रुपए वेचन का मामला है उस बारे आप की कहना चाहोगे? पहली गल तो मैं कह सकता हाँ कि अज कई बंदे बड़े अपने बजुर्गों का नाम लैके कहें कि असी लैके दिती कीती। ए जगह दिल्ली कमेटी नूं सरदार बूटा सिंह ने अपने बंदियां दे रही इहदा कब्जा कराया सी और ये दिल्ली कमेटी दे उस वक्त कब्जा करके इसनूं काबज कर लिया सी और एक जड़ा कब्जा सी लीगलाइज नहीं सी हो रहा। ठीक है, 1998-99 दे विच जब दिल्ली विच वाजपेयी की सरकार बनी उहदे विच मदन लाल खुराना पार्लीमेंट्री सैकटरी सन, साहब सिंह वर्मा दिल्ली का मुख्यमंत्री सी और केंद्र दे विच अर्बन डिवेलपमेंट मिनिस्टर श्री राम जेठमलानी सन मशहूर वकील। ठीक है, साढ़े संबंध इन तिना शख्सियतों नाल बहुत अच्छे सन। साहब सिंह वर्मे के संबंध भजन सिंह वाली नाल बहुत सन, खुराना जी नाल और राम जेठमलानी नाल साढ़े संबंध बहुत वधिया सन। ठीक है, असी उन्होंने कहा भी ये जगह जी तुसी जे तुहाडी सरकार वक्त नहीं लीगलाइज होएगी तो फिर कद होएगी? ठीक है, उस वक्त राम जेठमलानी ने अपने दफ्तर दे मीटिंग बुलाई जिदे सारे डिपार्टमेंट के अफसरों खुराना साहब, साहब सिंह वर्मा, आप जेठमलानी जी, साहब जसवंत सिंह सेठी जोड़े उस वक्त प्रधान सन, भजन सिंह वालिया जो जनरल सकत्र से, दास भी असी दोनों भरा सा, अवतार सिंह इत भी सी, उन्होंने ये सानू बड़ी लंबी बहस तो बाद कहा कि असी ये जगह तुहानू हॉस्पिटल वास्ते दे सकते हैं। ठीक है, और उन शायद अलाटमेंट करनी मुश्किल होएगी और अगर तुसी हॉस्पिटल वास्ते लवोगे तो यह जगह तुहानू असी बहुत किफायती कीमत दे उत्ते देंगे। साहब सिंह वर्मे ने कई ने 90 का लिया, 95 का लिया, पर साहब सिंह वर्मे ने कहा कि जब 82 में इनका कब्जा था तो हम 82 का रेट लगाएंगे। ठीक है, उस दे विच ए तय सारिया गल्लां होके सारे दस्तखत हो गए, उन्होंने फैसला करता कि यह जगह जिहड़ी हैगी दिल्ली कमेटी नूं 1982 दे जो रेट सन GDA दे उस हिसाब नाल दित्ती जाएगी। ठीक है, जगह की पैमाइश करनी पेगी कि जगह हैगी तो वह जगह की पैमाइश करद साल लग गया जिद 1999 के अखीर जगह जी अलाट हो गई। 1999 अखीर असी हस्पताल का नींह पत्थर बाबा रवान सिंह को रखाया। ठीक है, बाला साहब के कट होया, उस कट के बहुत सारिया शख्सियत आई जिन्होंने तकरीबन 4-5 करोड़ रुपए इस हस्पताल देने वास्ते वादे किए, जिस सब तो वड्डी रकम पंजाब एंड सिंध बैंक के सार सुरिंदर सिंह कोहली ने दिती सी भाई असी घट्टो घट 50 लाख देंगे बाद चोर देखांगे। ठीक है, उहदे बहुत सारे बंदिया ने हरविंदर सिंह हंसपाल ने भी कहा सी मैं 6 लाख देंगा, बहुत सारे बंदे हुण मैं ना याद नहीं। असी मई दे विच दोबारा इजेक्ट की चोण हुई सी, बाहर हो गए तो इन्होंने पैसे दे के उस जगह जड़ी सी अपने ना दिल्ली कमेटी के ना करा ली। ठीक है, पर सब तो वड्डा जड़ा गुनाह इन्होंने किया
ਕਿ ਬਾਬਾ ਹਰਬੰਸ ਸਿੰਘ ਦੀ ਪੜ੍ਹੀ ਲਾ ਕੇ ਇਹਨਾਂ ਨੇ ਪ੍ਰਕਾਸ਼ ਸਿੰਘ ਬਾਦਲ ਕੋਲੋਂ ਦਾ ਨੀਂਹ ਪੱਥਰ ਦੁਬਾਰਾ ਰਖਾਇਆ ਉਹਦੀ ਖੁਸ਼ਨਸੀਬੀ ਹਾਸਲ ਕਰਨ ਦੇ ਲਈ। ਠੀਕ ਹੈ, ਅਸੀਂ ਬੜਾ ਕਹਿ ਕੇ ਉਸ ਮਾਨ ਸ਼ਖਸੀਅਤ ਦੇ ਹੱਥੋਂ ਰਖਾਇਆ ਪੱਥਰ, ਤੁਸੀਂ ਪ੍ਰਕਾਸ਼ ਸਿੰਘ ਬਾਦਲ ਕੋਲੋਂ ਨਾ ਤੁੜਵਾ ਕੇ ਅਤੇ ਨਵਾਂ ਨਾ ਰਖਾਓ। ਪਰ ਇਹਨਾਂ ਨੇ ਆਪਣੀ ਜਿੱਦ ਜਿਹੜੀ ਹੈ ਜਾਰੀ ਰੱਖੀ। ਉਹ ਵੱਡੀ ਗੱਲ ਇਹ ਹੋਵੇ ਕਿ ਜਦ ਬਾਬਾ ਹਰਬੰਸ ਸਿੰਘ ਦਾ ਪੱਥਰ ਲਗਾਇਆ ਗਿਆ ਜਾ ਰਿਹਾ ਸੀ, ਉਸ ਵਕਤ ਮਨਜੀਤ ਸਿੰਘ ਦਾ ਧੜਾ ਸਾਡੇ ਨਾਲ ਸੀ। ਮਨਜੀਤ ਸਿੰਘ ਨੇ ਕਿਹਾ ਜੀ ਇਸ ਜਿਹੜਾ ਨੀਂਹ ਪੱਥਰ ਰੱਖਿਆ ਜਾਂਦਾ ਖਾਲੀ ਬਾਬਾ ਹਰਬੰਸ ਸਿੰਘ ਦਾ ਨਾਂ ਹੋਵੇ ਜੀ, ਕਿਸੇ ਪ੍ਰਧਾਨ ਅਤੇ ਸਕੱਤਰ ਦਾ ਨਾਂ ਹੋਵੇ। ਠੀਕ ਹੈ, ਸੀਗਾ ਜੀ ਗੱਲ ਹੀ ਕੋਈ ਨਹੀਂ, ਸਾਨੂੰ ਕੋਈ ਲਾਲਚ ਨਹੀਂ ਹੈਗਾ, ਪ੍ਰਧਾਨ ਮੈਂ ਸੀ। ਮੈਂ ਕਿਹਾ ਜੀ ਮੰਨ ਲਈ ਗੱਲ। ਉਹੀ ਮਨਜੀਤ ਸਿੰਘ ਬਾਬਾ ਹਰਬੰਸ ਸਿੰਘ ਦੇ ਰੱਖੇ ਹੋਏ ਨੀਂਹ ਪੱਥਰ ਨੂੰ ਲਾ ਕੇ ਬਾਦਲ ਦਾ ਪੱਥਰ ਰਖਾਉਣ 'ਚ ਉਹਨਾਂ ਨਾਲ ਖੜਾ ਸੀ। ਠੀਕ ਹੈ, 2002 ਤੱਕ ਇਹਨਾਂ ਨੇ ਕੁਝ ਵੀ ਨਹੀਂ ਕੀਤਾ। 2006 ਦੇ ਵਿੱਚ ਅਸੀਂ ਜਿਹੜੀ ਐਗਜੈਕਟਿਵ ਦੀ ਚੋਣ ਹੋਈ ਸੀ ਉਹਦੇ 'ਚ ਪਾਸ ਕੀਤਾ ਕਿ ਇਹ ਹਸਪਤਾਲ ਜਿਹੜਾ ਹੈਗਾ ਮਲਟੀ ਸਪੈਸ਼ਲਿਟੀ ਹਸਪਤਾਲ ਬਣਾਇਆ ਜਾਏਗਾ। ਠੀਕ ਹੈ, ਔਰ ਇਹਦਾ ਜਿਹੜਾ ਹੈਗਾ ਇੱਕ ਟਰੱਸਟ ਬਣਾਇਆ ਜਾਏਗਾ। ਉਹ ਟਰੱਸਟ ਜਿਹੜਾ ਹੈਗਾ ਇਸ ਹਸਪਤਾਲ ਦੀ ਕਿਸ ਤਰ੍ਹਾਂ ਬਣਾਉਣਾ ਹੈ, ਕੀ ਕਰਨਾ ਹੈ, ਉਹ ਸਾਰੀ ਗੱਲਬਾਤ ਤੈਅ ਕਰੇਗਾ। ਇਹਦੇ ਵਿੱਚ ਜਿਹੜਾ ਹੈਗਾ ਵੇ ਟਰੱਸਟ ਨੇ ਕੋਈ ਇਹਦੀ ਰੂਪਰੇਖਾ ਤਿਆਰ ਕੀਤੀ ਜਾਂ ਕੋਈ ਕਿਸ ਹਿਸਾਬ ਨਾਲ ਤਿਆਰ ਕੀਤਾ ਕਿ ਇਹ ਹੋਸਪਿਟਲ ਅਗਰ ਕਿਸੇ ਨੂੰ ਕਿਵੇਂ ਚਲਾਉਣਾ ਹੈ ਜਾਂ ਕਿਵੇਂ ਕਰਨਾ? ਇੱਕ ਮਿੰਟ ਪਹਿਲਾਂ ਮੈਂ ਗੱਲ ਸੁਣਨ ਦੇ। ਪਰ 2006 ਦੇ ਵਿੱਚ ਜਿਹੜੇ ਤੁਸੀਂ ਪਾਸ ਕੀਤਾ ਅਤੇ 2007 ਦੇ ਵਿੱਚ ਚੋਣਾਂ ਹੋ ਗਈਆਂ। ਠੀਕ ਹੈ, ਅਸੀਂ ਜਿਹੜੀ ਪਹਿਲੀ ਐਗਜੈਕਟਿਵ ਸੀ ਉਹਦੇ ਵਿੱਚ ਅਸੀਂ ਇਹ ਪਾਸ ਕੀਤਾ ਜਿਹਦੇ 'ਚ ਪ੍ਰਧਾਨ ਅਤੇ ਸਕੱਤਰ ਚੁਣੇ ਜਾਂਦੇ ਹਨ, ਉਸੇ ਹੀ ਜਨਰਲ ਮੀਟਿੰਗ ਨੇ ਅਸੀਂ ਪਾਸ ਕਰਾਇਆ ਵੀ ਇਹਦਾ ਟਰੱਸਟ ਬਣਾਇਆ ਜਾਏਗਾ। ਠੀਕ ਹੈ, ਔਰ ਇਹ ਕੋਈ ਕਿਸੇ ਦਾ ਫੈਮਿਲੀ ਟਰੱਸਟ ਨਹੀਂ ਹੋਏਗਾ। ਅਸੀਂ ਉਸ ਹਿਸਾਬ ਕੰਮ ਕਰਨਾ ਸ਼ੁਰੂ ਕਰਤਾ। ਇਸ ਦੇ ਵਿੱਚ ਜਨਰਲ ਸਕੱਤਰ ਸਾਹਿਬ ਬਲਬੀਰ ਸਿੰਘ ਨੇ ਸਾਨੂੰ ਪੂਰਾ ਸਹਿਯੋਗ ਦਿੱਤਾ। ਅਸੀਂ ਦਿੱਲੀ ਦੇ ਜਿਹੜੇ ਨਾਮਵਰ ਬੰਦੇ ਸਨ ਹਰ ਵਰਗ ਵਿੱਚੋਂ, ਜਿਵੇਂ ਦੋ ਵਕੀਲ ਲੈਣ ਤਾਂ ਇੱਕ ਅਸੀਂ ਤੁਲਸੀ ਸਾਹਿਬ ਨੂੰ ਲਿਆ, ਇੱਕ ਫੁਲਕੇ ਨੂੰ ਲਿਆ। ਠੀਕ ਹੈ, ਦੋ ਜਨਰਲ ਰਹੇ ਤਾਂ ਉਹਦੇ ਵਿੱਚ ਵੀ ਅਸੀਂ ਇੱਕ ਦਾ ਨਾਮ ਮੈਨੂੰ ਭੁੱਲ ਰਿਹਾ ਹੈਗਾ ਅਤੇ ਦੂਸਰਾ ਮੇਜਰ ਜਨਰਲ ਚੱਡਾ ਨੂੰ ਲਿਆ, ਜਿਨ੍ਹਾਂ ਦਾ ਸੰਬੰਧ ਸਿੱਖ ਫੋਰਮ ਨਾਲ ਸੀ। ਠੀਕ ਹੈ, ਅਸੀਂ ਸਿੱਖ ਫੋਰਮ ਦੀ ਨੁਮਾਇੰਦੀ ਦੋ ਬੰਦਿਆਂ ਨੂੰ ਦਿੱਤੀ, ਫੁਲਕਾ ਸਾਹਿਬ ਅਤੇ ਮੇਜਰ ਜਨਰਲ ਚੱਡਾ। ਦੋ IAS ਅਫਸਰ ਅਸੀਂ ਲਏ। ਠੀਕ ਹੈ, ਦੋ ਜਿਹੜੇ ਬੈਂਕਰ ਸਨ ਜਿਨ੍ਹਾਂ 'ਚ ਇੱਕ ਸੁਰਿੰਦਰ ਸਿੰਘ ਕੋਹਲੀ ਅਤੇ ਇੱਕ ਹੋਰ, ਉਹ ਅਸੀਂ ਲਏ। ਦੋ ਇੰਡਸਟਰੀਅਲਿਸਟ ਲਏ, ਦੋ ਡਾਕਟਰ ਲਏ, ਡਾਕਟਰ ਸਾਨੀ ਨੂੰ ਲਿਆ, ਡਾਕਟਰ ਬਖਸ਼ੀ ਨੂੰ ਲਿਆ ਜਿਹੜੇ ਕਿ ਇਹਨਾਂ ਕੰਮਾਂ ਦੇ ਮਾਹਿਰ ਸਨ। ਠੀਕ ਹੈ, ਦੋ ਟਾਪ ਦੇ ਇੰਡਸਟਰੀਅਲਿਸਟ, ਦੋ ਵਪਾਰੀ ਅਤੇ ਹੋਰ ਸਿੱਖ ਸ਼ਖਸੀਅਤਾਂ ਦੇ ਹਿਸਾਬ ਸਿਰ ਇਹ ਟਰੱਸਟ ਬਣਾਇਆ ਗਿਆ। ਟਰੱਸਟ ਦੀ ਰੂਪਰੇਖਾ ਸਾਰੀ ਜਿਹੜੇ 17 ਬੰਦੇ ਸਨ ਇਹਨਾਂ ਨੇ ਤਿਆਰ ਕੀਤੀ, 15 ਬੰਦੇ ਸਨ ਜਿਹੜੇ। ਉਹਦੇ ਵਿੱਚ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਕੋਈ ਵੀ ਬੰਦਾ 2 ਟਰਮ ਤੋਂ ਵੱਧ ਇਹਦਾ ਟਰੱਸਟੀ ਨਹੀਂ ਰਹਿ ਸਕਦਾ। ਠੀਕ ਹੈ, ਔਰ ਅਗਰ ਉਸਨੇ ਦੁਬਾਰਾ ਬਣਨਾ ਹੈ ਤਾਂ ਖਾਲੀ ਹੋ ਕੇ 6 ਸਾਲ ਬਾਅਦ ਫਿਰ ਦੁਬਾਰਾ ਬਣ ਸਕਦਾ, 6 ਸਾਲ 'ਚ ਨਹੀਂ ਬਣ ਸਕਦਾ। ਅਸੀਂ ਜੋ ਉਹਨਾਂ ਨੇ ਕੀਤਾ ਉਹ ਟਰੱਸਟ ਦੀ ਰੂਪਰੇਖਾ ਰਜਿਸਟਰਾਰ ਕੋਲ ਭੇਜ ਕੇ ਉਸਨੂੰ ਟੈਸਟ ਕਰਵਾ ਕੇ ਉਹਨੂੰ ਟਰੱਸਟ ਨੂੰ ਪੂਰਾ ਕਰ ਦਿੱਤਾ। ਹੁਣ ਇਹਦੇ ਹਸਪਤਾਲ ਦੀ ਬਣਨ ਦੀ ਗੱਲ ਸ਼ੁਰੂ ਹੋਈ ਅਤੇ ਉਹਨਾਂ ਨੇ ਕਿਹਾ ਜੀ ਇਹ ਅਸੀਂ ਐਡਵਰਟਾਈਜ਼ਮੈਂਟ ਕੱਢੀਆਂ, ਛੋਟੀ ਗੱਲ ਕਰੀਏ। ਉਹਦੇ ਵਿੱਚ ਬੜੇ ਹਸਪਤਾਲ ਵਾਲੇ ਆਏ, ਮਨੀਪਾਲ ਵਾਲੇ ਆਏ, ਭਾਈ ਮੋਹਨ ਸਿੰਘ ਦੇ ਮੈਕਸ ਹਾਸਪਿਟਲ ਵਾਲੇ ਆਏ, ਫੋਰਟੀਜ਼ ਵਾਲੇ ਆਏ, ਔਰ ਸਾਊਥ ਤੋਂ ਤਕਰੀਬਨ ਬਹੁਤ ਸਾਰੇ ਹਸਪਤਾਲ ਵਾਲੇ ਆਏ। ਠੀਕ ਹੈ, ਪਰ ਸਾਡੀ ਜਿਹੜੀ ਇਹਨਾਂ ਦੀ ਜਿਹੜੀ ਗੱਲਬਾਤ ਮੁੱਕੀ ਸੀ ਉਹ ਮਨੀਪਾਲ ਹਾਸਪਿਟਲ ਨਾਲ ਮੁੱਕੀ ਸੀ। ਠੀਕ ਹੈ, ਜਿਹੜੇ ਸਾਊਥ ਦੇ 12 ਹਸਪਤਾਲ ਚਲਾ ਰਹੇ ਸਨ ਔਰ ਕਈ ਮੈਡੀਕਲ ਕਾਲਜ ਸਨ ਉਹਨਾਂ ਦੇ। ਪਰ 2008 ਦੇ ਵਿੱਚ ਔਰ ਉਹਨਾਂ ਨੇ ਤਕਰੀਬਨ 25-30 ਕਰੋੜ ਰੁਪਇਆ ਲਾ ਕੇ ਉਹਨਾਂ ਨੇ ਕਿਹਾ ਜੀ ਵੀ ਇਹਦੀ ਜਿਹੜੀ ਹੈਗੀ 500 ਬੈੱਡ ਤੋਂ ਘੱਟ ਅਸੀਂ ਬਣਾਵਾਂਗੇ ਅਤੇ ਹਸਪਤਾਲ ਚੱਲੇਗਾ ਨਹੀਂ। ਠੀਕ ਹੈ, ਉਹਨਾਂ ਨੇ ਤਕਰੀਬਨ 30-35 ਕਰੋੜ ਰੁਪਇਆ ਉਸਦੀ ਬਿਲਡਿੰਗ 'ਤੇ ਸਾਰੇ 'ਤੇ ਲਾਇਆ ਸੀ। ਪਰ ਫਰਦਰ ਸਲੰਮ ਪਾਉਣ ਨਾਲ 2008 ਦੇ ਵਿੱਚ ਉਹ ਬੈਕਆਊਟ ਕਰਕੇ ਵੀ ਸਾਡੇ ਵਾਸਤੇ ਕੰਮ ਨਹੀਂ ਹੈ। ਠੀਕ ਹੈ, ਅਸੀਂ ਹੁਣ ਸਾਡਾ ਜਿਹੜਾ ਹਿਸਾਬ ਹੈ ਜੋ ਤੁਸੀਂ ਦੇਣਾ ਸਾਨੂੰ ਦੇ ਦਿਓ।
ਅਸੀਂ ਕਿਹਾ ਜੀ ਸਾਡੇ ਕੋਲ ਤਾਂ ਪੈਸੇ ਆਏ ਨੇ, ਕਿਸੇ ਦੂਸਰੇ ਨਾਲ ਕਰਾਂਗੇ, ਉਹ ਜਿਹੜੇ ਦੇਗਾ ਤੁਹਾਨੂੰ ਦੇ ਦਿਆਂਗੇ। ਉਸ ਤੋਂ ਬਾਅਦ ਦੁਬਾਰਾ ਐਡਵਰਟਾਈਜ਼ਮੈਂਟ ਹੋਈਆਂ, ਉਹਦੇ ਵਿੱਚ ਬੀ ਐੱਲ ਕਪੂਰ ਜਿਹੜਾ ਇਸ ਵਕਤ ਪੂਸਾ ਰੋਡ 'ਤੇ ਹਸਪਤਾਲ ਹੈ, ਇਹਦੀਆਂ ਜਿਹੜੀਆਂ ਸਨ ਉਹ ਸਭ ਤੋਂ ਠੀਕ ਸਨ। ਸਾਨੂੰ ਅਪਰੋਚ ਕਰਾਇਆ ਗਿਆ ਮੈਕਸ ਵਾਲਿਆਂ ਨੇ, ਫੋਰਟੀਜ਼ ਵਾਲਿਆਂ ਨੇ, ਉਹਨੂੰ ਕਿਹਾ ਜੀ ਤੁਸੀਂ ਮੀਟ ਕਰ ਲਓ ਉਹਨਾਂ ਦੀਆਂ ਗੱਲਾਂ, ਅਸੀਂ ਤੁਹਾਨੂੰ ਦੇ ਦਿਆਂਗੇ, ਠੀਕ ਹੈ, ਪ੍ਰਿੰਸੀਪਲ ਵਿਲ ਬੀ ਫਾਰ ਯੂ ਬਟ ਨਾਟ ਐਟ ਦੀ ਕਾਸਟ ਆਫ ਗੁਰੂ ਦੀ ਗੋਲੋਕ ਹੋਏਗੀ ਜਿਹੜੀ ਹੈ, ਇਸ ਤੋਂ ਨਹੀਂ, ਠੀਕ ਹੈ, ਉਹਦੇ 'ਚ ਕੰਪਰੋਮਾਈਜ਼ ਨਹੀਂ ਹੈਗਾ। ਉਹਨਾਂ ਨਾਲ ਹੋ ਗਿਆ। ਜਨਵਰੀ ਫਰਵਰੀ 2012 ਦੇ ਵਿੱਚ ਉਹਨਾਂ ਨੇ ਨੀਂਹ ਪੱਥਰ ਰੱਖਣ ਦੀ ਗੱਲ ਕੀਤੀ, ਜਿਹਦੇ ਵਿੱਚ ਇਹਨਾਂ ਨੇ ਉੱਥੇ ਡਾਂਗ ਸੁੱਟੇ ਖੜਾ ਕੇ, ਪੱਥਰ ਮਾਰ ਕੇ, ਸ਼ਰਾਬ ਦੀਆਂ ਬੋਤਲਾਂ ਸੁੱਟ ਕੇ, ਬੀਰੀਆਂ ਦੀਆਂ ਬੋਤਲਾਂ ਸੁੱਟ ਕੇ ਉਹਨਾਂ ਨੂੰ ਨਹੀਂ ਰੱਖਣ ਦਿੱਤਾ। ਇਨ ਦਾ ਮੀਨ ਟਾਈਮ ਮੈਂ ਗੱਲ ਕਹਿ ਦਿਆਂ ਕਿ ਇਹਨਾਂ ਨੇ ਸਨ 2000 ਵਿੱਚ ਜਾਂ 2001 ਵਿੱਚ ਪੈਸੇ ਦਿੱਤੇ ਸਨ, ਪਰ ਇਹਨਾਂ ਨੇ ਲੀਜ਼ ਜੀਡ ਨਹੀਂ ਸੀ ਲਈ ਹੋਈ, ਠੀਕ ਹੈ। ਇਹਨਾਂ ਨੇ 2006 ਤੋਂ ਕਹਿਣਾ ਸ਼ੁਰੂ ਕਰਤਾ ਸੀ ਕਿ ਇਹ ਹਸਪਤਾਲ ਵੇਚ ਰਹੇ ਨੇ। ਉਹ 2007 ਤੋਂ ਜਦ ਅਸੀਂ ਪਾਸ ਕੀਤਾ ਤਾਂ ਇਹਨਾਂ ਨੇ ਜ਼ੋਰ ਸ਼ੋਰ ਨਾਲ ਬੋਲਣਾ ਸ਼ੁਰੂ ਕਰਤਾ, ਕਿਉਂਕਿ ਇਹਨਾਂ ਦੀ ਮੀਟਿੰਗ ਹੋਈ ਸੀ ਬਾਦਲ ਦੀ, ਵੀ ਜੇ ਤੁਸੀਂ ਹਸਪਤਾਲ ਬਣਨ ਦਿੱਤਾ ਉਸ ਵਕਤ ਤੁਸੀਂ ਇਲੈਕਸ਼ਨਾਂ ਨਹੀਂ ਜਿੱਤ ਸਕਦਾ, ਠੀਕ ਹੈ। ਅਤੇ ਉਹਨੇ ਕਿਹਾ ਵੀ ਇਹਨਾਂ ਦੇ ਖਿਲਾਫ਼ ਝੂਠ ਬੋਲੋ, ਕੁਫਰ ਤੋਲੋ, ਪਰ ਤੁਸੀਂ ਇਸ ਨੂੰ ਹਸਪਤਾਲ ਨੂੰ ਬਣਨ ਨਹੀਂ ਦੇਣਾ। ਉਹਨਾਂ ਨੇ ਝੂਠ ਬੋਲਣਾ ਸ਼ੁਰੂ ਕਰਤਾ। 2007 ਹਸਪਤਾਲ ਵੇਚਤਾ, ਹਸਪਤਾਲ ਵੇਚਤਾ, 300 ਕਰੋੜ ਦਾ ਵੇਚਤਾ, ਕਦੀ 350 ਕਰੋੜ ਦਾ ਵੇਚਤਾ। ਜਿਹੜੀ ਲੀਜ਼ ਡੀਡ ਇਹਨਾਂ ਨੂੰ 2001 'ਚ ਬਣਾਉਣੀ ਚਾਹੀਦੀ ਸੀ, ਉਹ ਅਸੀਂ ਲੀਜ਼ ਡੀਡ ਜਿਹੜੇ ਸਾਨੂੰ ਪਤਾ ਲੱਗਿਆ ਵੀ ਲੀਜ਼ ਤਾਂ ਹੈ ਹੀ ਨਹੀਂ ਹੈ, ਠੀਕ ਹੈ। ਅਸੀਂ ਉਹਦਾ ਨਾਂ ਕੀ ਹੈ ਉਹ ਕਰਵਾਤੀ, ਇਨਕੁਆਇਰੀ ਕਰਵਾਈ, ਹੈ ਨਹੀਂ ਸੀ। ਫਿਰ ਅਸੀਂ ਦੁਬਾਰਾ ਅਪਰੋਚ ਕੀਤੀ ਅਤੇ ਡੀ ਡੀ ਵਾਲਿਆਂ ਨੇ ਕਿਹਾ ਕਿ ਇੱਥੇ ਤਾਂ ਕੁਲਦੀਪ ਸਿੰਘ ਭੋਗਲ ਅਤੇ ਹੋਰਨਾਂ ਦੀਆਂ ਸਾਡੇ ਕੋਲ 100 ਚਿੱਠੀਆਂ ਆਈਆਂ ਹੋਈਆਂ ਵੀ ਤੁਸੀਂ ਹਸਪਤਾਲ ਵੇਚਤਾ, ਅੱਛਾ, ਅਤੇ ਤੁਹਾਡੀ ਲੀਜ਼ ਡੀਡ ਅਸੀਂ ਕੈਂਸਲ ਕਰਤੀ ਹੈ। ਅਸੀਂ ਕਿਹਾ ਜੀ ਬਈ ਤੁਸੀਂ ਆਪਣਾ ਘਰ 'ਤੇ ਦੇਖੋ, ਤੁਹਾਡੇ ਕੋਲ ਕੋਈ ਸਬੂਤ ਪਿਆ ਕਿ ਅਸੀਂ ਹਸਪਤਾਲ ਵਿੱਚ ਹੈਗਾ? ਯੂ ਹੈਵ ਐਨੀ ਪਰੂਫ? ਤੁਸੀਂ ਉਹ ਕਰਤਾ, ਪਰ ਡੀ ਡੀ ਏ ਦਾ ਫੈਸਲਾ ਹੋਇਆ ਜਿਹੜਾ ਸੀ ਉਹ ਟਾਈਮ ਲੱਗਣਾ ਸੀ, ਅਸੀਂ ਹਸਪਤਾਲ ਸ਼ੁਰੂ ਕਰਾਉਣਾ ਚਾਹੁੰਦੇ ਸਾਂ, ਠੀਕ ਹੈ। ਸਾਨੂੰ ਮਨਿਸਟਰ ਨੇ ਕਿਹਾ ਵੀ ਤੁਸੀਂ 1,46,00,000 ਜੁਰਮਾਨਾ ਭਰ ਦਿਓ, ਠੀਕ ਹੈ, ਆਪਣੇ ਨਾਲ ਲੀਜ਼ ਡੀਡ ਕਰਾਓ, ਬਾਅਦ 'ਚ ਮੈਂ ਇਹਦੇ ਰਿਫੰਡ ਦੀ ਤੁਹਾਡੇ ਨਾਲ ਗੱਲ ਕਰਾਂਗਾ, ਠੀਕ ਹੈ। ਅਸੀਂ ਫੈਸਲਾ ਕੀਤਾ ਵੀ 10 ਏਕੜ ਜਗ੍ਹਾ 1,46,00,000 ਅੱਜ ਲਈਏ, ਅਸੀਂ ਜੁਰਮਾਨਾ ਭਰਤਾ, ਠੀਕ ਹੈ। 30/12/2011 ਮਤਲਬ ਚੋਣ ਤੋਂ 1 ਸਾਲ ਪਹਿਲਾਂ ਉਹ ਲੀਜ਼ ਡੀਡ ਜਿਹੜੀ ਸੀ ਉਹ ਦਿੱਲੀ ਕਮੇਟੀ ਦੇ ਨਾਂ ਹੋਈ ਹੈ, ਅਤੇ ਇਹਨਾਂ ਕੋਲ ਪੁੱਛੋ ਵੇਚੀ ਕਿਸ ਨੂੰ ਸੀ, ਠੀਕ ਹੈ। ਇਹ ਤਾਂ 5 ਸਾਲ ਦੇ ਰੋ ਰਹੇ ਸਨ, ਝੂਠ ਬੋਲ ਰਹੇ ਸਨ, ਕੁਫੜ ਤੋਲ ਰਹੇ ਸਨ, ਵੇਚੀ ਕਿਸ ਨੂੰ, ਕਿਹੜਾ ਸੀ ਖਰੀਦਾਰ, ਠੀਕ ਹੈ। ਹਾਂਜੀ, ਇਹਨੂੰ ਕਹੋ ਜੀ ਅੱਜ ਤੱਕ ਕੋਈ ਖਰੀਦਾਰ ਤੁਹਾਨੂੰ ਕੋਈ ਕਾਗਜ਼ ਪੱਤਰ ਦੱਸਿਆ ਨੇ ਵੀ ਇਸ ਨੂੰ ਜਗ੍ਹਾ ਵੇਚੀ? ਔਰ ਗਜ਼ਬ ਦੀ ਗੱਲ ਹੈ, ਹੁਣ ਵੀ ਝੂਠ ਬੋਲ ਰਹੇ ਹਨ, ਹੁਣ ਵੀ ਕੁਫੜ ਤੋਲ ਰਹੇ ਹਨ। ਮੈਂ ਪਿੱਛੇ ਜੇ ਆਪਣੀ ਬਾਈਟ 'ਚ ਗੱਲ ਕਹੀ ਸੀ ਬਈ ਸਾਡੇ ਇਲਾਕੇ 'ਚ ਕਹਿੰਦੇ ਨੇ ਕਿ ਜਾਂ ਪਿਓ ਦਸ ਅਤੇ ਜਾਂ ਸ਼ਰਾਬ ਕਰਾ ਲਿਆ ਬਾਈ, ਠੀਕ ਹੈ। ਹਾਂਜੀ, ਇਹਦਾ ਮਤਲਬ ਇਹ ਨਹੀਂ, ਇਹਦਾ ਮਤਲਬ ਇਹ ਹੈਗਾ ਬਈ ਜਾਂ ਤਾਂ ਤੁਸੀਂ ਉਹਦਾ ਨਾਂ ਕੇ ਦੱਸੋ ਕਿਸ ਨੂੰ ਵੇਚੀ ਹੈ, ਠੀਕ ਹੈ, ਪਰੂਫ ਦਿਓ ਸੰਗਤ ਨੂੰ ਜਿਹੜੇ ਤੁਸੀਂ ਕੁਫਰ ਤੋਲਦੇ ਰਹੇ ਹੋ ਗੁਰੂ ਘਰ ਦੀਆਂ ਸਟੇਜਾਂ ਦੇ ਉੱਤੇ, ਗੁਰਪੁਰਬਾਂ ਦੇ ਮੌਕੇ 'ਤੇ, ਹੋਰ ਧਾਰਮਿਕ ਸਮਾਗਮਾਂ ਦੇ ਵਿੱਚ, ਉਹਦਾ ਪਰੂਫ ਤਾਂ ਦਿਓ ਨਾ ਹੁਣ ਵੀ 350 ਕਰੋੜ ਦੀ ਵੇਚੀ ਹੈ। ਹੁਣ ਤੁਸੀਂ ਕਹਿੰਦੇ ਹੋ ਜੀ ਅਸੀਂ 350 ਕਰੋੜ ਨਹੀਂ, ਹੁਣ ਅਸੀਂ 12 ਕਰੋੜ 'ਚ ਜਗ੍ਹਾ ਵਾਪਸ ਲੈ ਲਈ ਹੈ, 12 ਕਰੋੜ ਰੁਪਇਆ ਦੇ ਕੇ। ਉਹਨੂੰ ਕਿਹਾ ਜੀ ਕਿਤਨਾ ਗੁਮਰਾਹ ਕਰ ਰਿਹਾ ਸੰਗਤ ਨੂੰ। ਜਦ ਸਾਡਾ ਐਗਰੀਮੈਂਟ ਬੀ ਐੱਲ ਕਪੂਰ ਦੇ ਨਾਲ ਹੋਇਆ, ਉਹਦੇ 'ਚ ਤੈਅ ਹੋਇਆ ਕਿ ਉਹ ਹਸਪਤਾਲ ਸ਼ੁਰੂ ਹੋਣ ਤੋਂ ਪਹਿਲੇ ਦਿੱਲੀ ਕਮੇਟੀ ਨੂੰ 25 ਕਰੋੜ ਰੁਪਇਆ ਦੇਣਗੇ, ਠੀਕ ਹੈ। ਹਾਂਜੀ, ਇਹ ਲੰਬ ਮੰਨਣਗੇ, ਇੰਜੇ ਨਹੀਂ ਹੈ ਵੀ ਮੁਫਤ 'ਚ ਚਲੋ ਜੀ ਹਸਪਤਾਲ ਸ਼ੁਰੂ ਕਰ ਦੇਣ ਬਣਾਉਣਾ, ਠੀਕ ਹੈ, ਫਿਰ ਉੱਥੋਂ ਕਮਾਈ ਆਏਗੀ। ਉਸ ਦੇ ਵਿੱਚ ਉਹਨਾਂ ਨੇ 15 ਕਰੋੜ ਰੁਪਇਆ ਦਿੱਲੀ ਕਮੇਟੀ ਨੂੰ ਉਹਨਾਂ ਦੇ ਨਾਂ ਦਾ ਚੈੱਕ ਦਿੱਤਾ, ਠੀਕ ਹੈ, ਜਿਹੜਾ ਕਿ ਗੁਰੂ ਹਰਕ੍ਰਿਸ਼ਨ ਮੈਡੀਕਲ ਟਰੱਸਟ ਦੇ ਨਾਂ 'ਤੇ ਸੀ, ਦਿੱਲੀ ਕਮੇਟੀ ਨੇ ਉਹਨੂੰ ਨਹੀਂ ਸੀ ਵਰਤਿਆ, ਠੀਕ ਹੈ। ਉਸ ਟਰੱਸਟ ਵਿੱਚੋਂ ਉਹਦੇ ਇੰਟਰਸਟ 'ਚੋਂ ਕਈਆਂ ਦੀ ਸਹਾਇਤਾ ਵੀ ਕੀਤੀ ਪਈ, ਸਕੂਲਾਂ ਦੀ, ਹੈਲਥ ਦੀ, ਸਾਰਿਆਂ ਦੀ ਕੀਤੀ ਗਈ। ਜਿਹੜਾ ਅਸੀਂ ਮਨੀਪਾਲ ਨਾਲ ਉਹਨਾਂ ਨੇ 30-35 ਕਰੋੜ ਰੁਪਇਆ ਲਾਇਆ ਸੀ, ਉਹਦੀ ਸੈਟਲਮੈਂਟ ਹੋਈ, ਠੀਕ ਹੈ। ਉਹਦੇ 'ਚ ਹੁਣ ਐਗਜੈਕਟ ਮੈਨੂੰ ਅਮਾਊਂਟ ਯਾਦ ਨਹੀਂ ਕਿ ਕਿੰਨੇ ਪੈਸੇ ਦਿੱਤੇ,
ਜਿਹੜੇ ਪੈਸੇ ਇਹਨਾਂ ਨੂੰ ਦਿੱਤੇ ਸਨ ਉਹ ਪੈਸਿਆਂ ਵਿੱਚੋਂ ਅਸੀਂ ਉਹਨਾਂ ਨੂੰ ਪੈਸੇ ਦੇ ਕੇ ਉਹਨਾਂ ਨਾਲ ਸੈਟਲਮੈਂਟ ਕਰ ਲਏ, ਠੀਕ ਹੈ, ਤਾਂ ਕਿ ਕੱਲ੍ਹ ਉਹ ਮੁਕੱਦਮਾ ਕਾਰਨ ਸਾਡੇ ਮੁਕੱਦਮਿਆਂ 'ਚ ਚਲਾ ਜਾਏ, ਠੀਕ ਹੈ, ਅਤੇ ਗੱਲ ਨਾ ਹੋਵੇ। ਉਹ ਜਿਹੜੀਆਂ ਪੈਨਲਟੀ ਸਨ ਜੋ ਵੀ ਸਨ ਕਰਕੇ ਸੈਟਲਮੈਂਟ, ਇੱਕ ਤਾਂ ਅਸੀਂ ਸਿੱਖ ਕੌਮ ਦਾ ਨਾਂ ਨਹੀਂ ਸੀ ਖਰਾਬ ਕਰਨਾ ਚਾਹੁੰਦੇ, ਠੀਕ ਹੈ, ਬਈ ਇਹਨਾਂ ਨੇ ਜ਼ਬਰਦਸਤੀ ਇਹ ਕਰਦਾ ਵਗੈਰਾ, ਸੈਟਲਮੈਂਟ ਕਰਨੇ ਸਨ, ਸੈਟਲਮੈਂਟ ਕਰਕੇ ਨੱਕੀ ਕਰਤਾ। ਉਸ 15 ਕਰੋੜ 'ਚ ਉਹ ਪੈਸੇ ਚਲੇ ਗਏ। ਇਹਨਾਂ ਕੋਲ ਇਹ ਪੁੱਛੋ ਵੀ ਉਹ ਜਿਹੜੇ ਪੈਸੇ ਗਏ ਉਹ ਤਾਂ ਤੁਸੀਂ, ਉਸਨੇ ਫਿਰ BL ਕਪੂਰ ਨੇ ਹਾਈ ਕੋਰਟ 'ਚ ਕੇਸ ਪਾਤਾ ਵੀ ਜਾਂ ਤਾਂ ਮੇਰੇ ਪੈਸੇ ਵਾਪਸ ਦਿਓ, ਠੀਕ ਹੈ, ਜਾਂ ਮੈਨੂੰ ਹਸਪਤਾਲ ਚਲਾਉਣ ਦੀ ਇਜਾਜ਼ਤ ਦਿਓ, ਠੀਕ ਹੈ। ਔਰ ਇੱਕ ਗੱਲ ਹੋਰ ਵੀ ਮੈਂ ਦੱਸ ਦਿਆਂ, ਜਿਹੜੀ ਗੱਲ ਹੋਈ ਹੈ BL ਕਪੂਰ ਇਹ ਹਸਪਤਾਲ ਸ਼ੁਰੂ ਕਰਨ ਤੋਂ ਪਹਿਲਾਂ ਸੁਖਬੀਰ ਸਿੰਘ ਬਾਦਲ ਨੂੰ ਮਿਲਦਾ, ਠੀਕ ਹੈ, ਬਈ ਤੁਸੀਂ ਪਾਵਰ ਵਿੱਚ ਹੋ ਅਤੇ ਤੁਸੀਂ ਦੱਸੋ ਮੈਂ ਇਹ ਹਸਪਤਾਲ ਸ਼ੁਰੂ ਕਰਨ ਵਾਸਤੇ ਲਵਾਂ ਕਿ ਨਾ ਦੇਵਾਂ, ਪੈਸੇ ਦਿਆਂ ਕਿ ਨਾ ਦਿਆਂ। ਸੁਖਬੀਰ ਸਿੰਘ ਬਾਦਲ ਨੇ ਉਸਨੂੰ ਇਹ ਗੱਲ ਕਹੀ ਸੀ ਬਈ ਦੇ ਗੱਲ ਸੁਣ, ਜੇ ਅਸੀਂ ਪਾਵਰ 'ਚ ਆ ਗਏ ਅਸੀਂ ਤੈਨੂੰ ਇਹ ਕੰਮ ਦੇਵਾਂਗੇ, ਠੀਕ ਹੈ, ਨਹੀਂ ਤਾਂ ਜੇ ਉਹ ਆ ਗਏ ਤਾਂ ਉਹਨਾਂ 'ਤੇ ਤੇਰੇ ਨਾਲ ਕੀਤਾ ਹੋਇਆ, ਇਸ ਵਾਸਤੇ ਤੂੰ ਹਸਪਤਾਲ ਸ਼ੁਰੂ ਕਰ, ਠੀਕ ਹੈ, ਕੋਈ ਨਹੀਂ ਕਿਹਾ ਤਾਂ। ਤੁਸੀਂ ਕਿਤਨਾ ਕੁਫਰ ਔਰ ਝੂਠ ਬੋਲਣਾ ਮੈਨੂੰ ਤਾਂ ਦੱਸੋ। 12 ਕਰੋੜ ਰੁਪਏ ਦਾ ਜਿਹੜਾ ਤੁਸੀਂ ਦਿੱਤਾ ਉਹਦੇ ਪੈਸੇ ਦੇਣੇ ਸਨ, ਉਹ ਤੁਸੀਂ ਹਾਈ ਕੋਰਟ ਦੇ ਵਿੱਚ ਕਿਹਾ ਜੀ ਠੀਕ ਹੈ ਅਸੀਂ ਤਾਂ ਪੈਸੇ ਦਿੰਦੇ ਹਾਂ, ਅਸੀਂ ਕੰਮ ਨੇ, ਅਸੀਂ ਇਹਨੂੰ ਹਸਪਤਾਲ ਨਹੀਂ ਦੇਣਾ ਚਲਾਉਣ ਵਾਸਤੇ, ਫੈਸਲਾ ਹੋ ਗਿਆ। ਕਿੰਨਾ ਕੁਫਰ ਤੋੜਨਾ ਤੁਸੀਂ? ਤੁਸੀਂ ਮੈਨੂੰ ਇੱਕ ਕੋਈ ਟੁੱਟਾ ਭੱਜਾ ਕਾਗਜ਼ 'ਤੇ ਲਿਆ ਕੇ ਦੇ ਦਿਓ, ਫਿਰ ਤੁਸੀਂ ਕਹਿੰਦੇ ਹੋ 350 ਕਰੋੜ ਰੁਪਇਆ ਉਸ ਦਾ ਵੇਚਿਆ ਸੀ। ਮੈਨੂੰ ਦੁਨੀਆਂ ਦੇ 'ਚ ਕੋਈ ਐਸਾ ਬੰਦਾ ਦੱਸ ਦਿਓ ਜਿਹਨੇ 350 ਕਰੋੜ ਦਿੱਤਾ ਹੋਵੇ ਅਤੇ ਉਹ 6 ਕਰੋੜ ਰੁਪਇਆ ਲੈ ਕੇ ਵਾਪਸ ਚਲਾ ਗਿਆ ਹੋਵੇ, 10 ਕਰੋੜ ਰੁਪਇਆ ਲੈ ਕੇ ਚਲਾ ਗਿਆ ਹੋਵੇ, ਕਿਤਨਾ ਕੁਫਰ ਤੋੜਨਾ ਹੈ? ਮੈਨੂੰ ਸਾਰੀ ਦਿੱਲੀ ਦੀ ਸੰਗਤ ਸੂਝਬੂਝ ਹੈ, ਇਤਨੀ ਸਮਝ ਸਭ ਨੂੰ ਹੈ ਕਿ ਜੇ ਉਹਨਾਂ ਨੇ ਕੋਈ ਝੋਪੜੀ ਵੀ ਖਰੀਦੀ ਹੈ ਤਾਂ ਉਹਦੀ ਰਜਿਸਟਰੀ ਹੋਈ ਹੈ, ਜੇ ਉਹ DDA ਦੀ ਜਗ੍ਹਾ ਤਾਂ ਉਹਦੀ ਪਾਵਰ ਆਫ ਅਟਾਰਨੀ ਹੋਈ ਹੈ, ਠੀਕ ਹੈ, ਠੀਕ ਹੈ ਜੀ। ਹੁਣ ਇਹ ਜਗ੍ਹਾ ਕਿਉਂਕਿ DDA ਦੀ ਲਿਖੀ ਹੈ, ਇਹ ਲੀਜ਼ ਡੀਡ 'ਤੇ ਪਈ ਹੋਈ ਹੈ 100 ਸਾਲ ਦੀ, ਤੁਸੀਂ ਦੱਸੋ ਅਸੀਂ ਕਿਹਦੇ ਨਾਲ ਪਾਵਰ ਆਫ ਅਟਾਰਨੀ ਦੇ ਉੱਤੇ ਕਿਸ ਨੂੰ ਵੇਚੀਏ? ਕੋਈ ਤੁਹਾਡੇ ਕੋਲ ਕੁਫਰ ਤੋਲਣ ਵਾਸਤੇ ਬੜੀਆਂ ਗੱਲਾਂ, ਕੋਈ ਝੂਠ ਕੁਫਰ ਤੋਲ ਕੇ ਤੁਸੀਂ, ਤੁਹਾਡੇ 'ਚ ਕਈਆਂ ਬੰਦਿਆਂ ਦਾ ਕਿੱਤਾ ਹੈਗਾ ਲੋਕਾਂ ਦੀਆਂ ਜਗ੍ਹਾ ਬੇਨਾਮੀਆਂ ਕਰਕੇ ਆਪਣੇ ਨਾਂ ਲਵਾ ਕੇ ਤੁਸੀਂ ਕਬਜ਼ਾ ਕਰਕੇ ਬੈਠੇ ਹੋਏ ਹੋ, ਤੁਹਾਨੂੰ ਤਾਂ ਸਾਰੇ ਰਿਸ਼ਤਾ ਪਤਾ ਹਨ। ਤੁਸੀਂ ਉਹ ਹਰਵਾਬ ਵਰਤ ਕੇ ਵੀ ਮੇਰੇ ਨਾਂ ਕਹਿ ਦੇ ਜੀ ਇਸਨੇ ਫਲਾਣੇ ਨੂੰ ਵੇਚੀ ਹੈ, ਕੋਈ ਦੱਸੋ। ਫਿਰ ਮੈਂ ਪੁੱਛਦਾ ਦੱਸੋ ਜੀ ਇਹਦਾ ਮਾਂ ਕੌਣ ਹੈ ਅਤੇ ਪਿਓ ਕੌਣ ਹੈ, ਇਹਦੀ ਔਕਾਤ ਕੀ ਹੈ 300 ਕਰੋੜ ਰੁਪਇਆ ਦੇਣ ਦੀ? ਔਰ ਇਸ ਤੋਂ ਪਹਿਲੇ 8-9 ਮਹੀਨੇ ਪਹਿਲੇ ਗੁਰਦੁਆਰਾ ਰਕਾਬਗੰਜ ਖੜ੍ਹਾ ਹੋਇਆ ਕੁਲਦੀਪ ਸਿੰਘ ਭੋਗਲ ਨੂੰ ਕਿਸੇ ਪ੍ਰੈਸ ਵਾਲੇ ਨੇ ਪੁੱਛਿਆ, ਕਹਿੰਦਾ ਜੀ ਕੌਣ ਲੇਤਾ ਹੈ ਦੇਤਾ ਹੈ, ਜੇ ਤੋਂ ਪੋਲੀਟਿਕਸ ਕੀ ਬਾਤੇਂ ਹੈ, ਇਸਮੇਂ ਹਮੇਂ ਬੋਲਣਾ ਹੀ ਪੜਤਾ ਹੈ, ਠੀਕ ਹੈ। ਮੈਂ ਗੱਲ ਹੋਰ ਕਹਿਣਾ ਚਾਹੁੰਦਾ, ਜਿਹੜਾ ਟਰੱਸਟ ਅਸੀਂ ਬਣਾਇਆ ਜੇ ਉਹਦੇ 'ਚ ਕੋਈ ਕਮੀ ਪੇਸ਼ੀ ਹੁੰਦੀ, ਇਹਨਾਂ ਨੇ ਸਾਨੂੰ ਭੰਨ ਭੰਨ ਕੇ ਕਹਿਣਾ ਸੀ ਜੋ ਜੀ ਟਰੱਸਟ ਦੇ ਜ਼ਰੀਏ ਜ਼ਮੀਨ ਹੜਪ ਕਰ ਗਏ, ਠੀਕ ਹੈ, ਕੋਈ ਗੱਲ ਸੁਣੀ ਜੀ ਅੱਜ ਤੱਕ? ਇਹ ਪ੍ਰਕਾਸ਼ ਸਿੰਘ ਬਾਦਲ ਤੋਂ ਉਹਦੀ ਜੁੰਡਲੀ ਹੈ ਜਿਨ੍ਹਾਂ ਨੇ ਸ਼੍ਰੋਮਣੀ ਕਮੇਟੀ ਦੀਆਂ ਜਿਤਨੀਆਂ ਜਾਇਦਾਦਾਂ ਹੈਗੀਆਂ, ਜ਼ਮੀਨਾਂ ਹੈਗੀਆਂ, ਉਹਨਾਂ ਦੇ ਟਰੱਸਟ ਬਣਾ ਕੇ ਆਪਣੇ ਪੱਕੇ ਆਪਣੇ ਮੈਂਬਰ ਬਣ ਗਏ, ਇਹਨਾਂ ਦੇ ਮਰਨ ਤੋਂ ਬਾਅਦ ਇਹਨਾਂ ਦੇ ਪੁੱਤਰ ਪੋਤਰੇ ਪੜਪੋਤਰੇ ਸਾਰੇ ਉਹ ਮਾਲਕ ਹੋਣਗੇ, ਹੋਰ ਕੋਈ ਟਰੱਸਟੀ ਨਹੀਂ ਬਣ ਸਕੇਗਾ। ਸਰਨਾ ਜੀ, ਅਸੀਂ ਅੱਜ ਗੱਲ ਕਰਾਂਗੇ ਬਾਲਾ ਸਾਹਿਬ ਹੋਸਪਿਟਲ ਦੀ, ਕਿਉਂਕਿ ਮੈਂ ਨਾ ਹੁਣ ਜਿਹੜੇ 3-4 ਕੁਸ਼ਚਨ ਤੁਸੀਂ ਜਵਾਬ ਤਾਂ ਦੇਤੇ ਨੇ, ਮੈਂ ਕੁਸ਼ਚਨ ਪਹਿਲੇ ਬੋਲ ਦੇਵਾਂ ਉਸੇ ਮਾਹੌਲ 'ਚ, ਅਤੇ ਤੁਸੀਂ ਸਾਹਮਣੇ ਦੇਖਣਾ ਕਿਉਂਕਿ ਉੱਥੇ ਅਸੀਂ ਵੀਡੀਓ 'ਚ ਉਵੇਂ ਕਰਾਂਗੇ। ਪਹਿਲਾ ਸਵਾਲ ਹੈ ਕਿ ਆਪਣਾ ਜਿਹੜਾ ਬਾਲਾ ਸਾਹਿਬ ਦੀ ਜ਼ਮੀਨ ਦਿੱਲੀ ਗੁਰਦੁਆਰਾ ਕਮੇਟੀ ਦੇ ਨਾਮ ਕਿਵੇਂ ਹੋਣੀ ਚਾਹੀ ਅਤੇ ਕਿਸ ਤਰੀਕੇ ਦਿੱਲੀ ਕਮੇਟੀ ਨੂੰ ਮਿਲੀ? ਸਰਨਾ ਜੀ, ਅਸੀਂ ਪੁੱਛਣਾ ਚਾਹਾਂਗੇ ਕਿ ਜਿਹੜੀ ਇਹ ਸੁਸਾਇਟੀ ਟਰੱਸਟ ਬਣਾਇਆ ਗਿਆ ਇਸ ਹੋਸਪਿਟਲ ਨੂੰ ਚਲਾਉਣ ਲਈ, ਉਸ ਟਰੱਸਟ ਨੂੰ ਕੀ ਰੂਪਰੇਖਾ ਦਿੱਤੀ ਗਈ, ਕਿਹੋ ਜਿਹੇ ਬੰਦੇ ਲਿੱਤੇ ਗਏ, ਕੀ ਸਿਸਟਮ ਬਣਾਇਆ ਗਿਆ? ਸਰਨਾ ਜੀ, ਅਗਲਾ ਸਵਾਲ ਸਾਡਾ ਕਿ ਆਪ ਜੀ 'ਤੇ ਇਲਜ਼ਾਮ ਲੱਗਾ 350 ਕਰੋੜ ਰੁਪਏ ਦੇ ਵਿੱਚ ਇਹ ਜ਼ਮੀਨ ਆਪ ਜੀ ਨੇ ਹੋਸਪਿਟਲ ਜਿਹੜਾ ਆਪ ਜੀ ਨੇ ਵੇਚ ਦਿੱਤਾ, ਉਸ ਬਾਰੇ ਆਪ ਕੀ ਕਹਿਣਾ ਚਾਹੋਗੇ? ਦੇਖੋ ਜੀ, ਗੱਲ ਹੈ ਕਿ ਅਗਲਾ ਸਵਾਲ ਜਿਹੜਾ ਹੈ ਕਿ ਬਾਰ ਬਾਰ ਕਿਹਾ ਜਾ ਰਿਹਾ ਹੈ ਕਿ 12 ਕਰੋੜ ਰੁਪਇਆ ਦੇ ਕੇ ਅਸੀਂ ਜ਼ਮੀਨ ਛੁਡਵਾਈ, ਹੋਸਪਿਟਲ ਦੀ ਜ਼ਮੀਨ ਜਿਹੜੀ ਸਰਨੇ ਨੇ ਵੇਚਤੀ ਸੀਗੀ ਉਹ ਛੁਡਵਾਈ, ਉਸ ਬਾਰੇ ਕੀ ਕਹੋਗੇ? ਪਹਿਲੀ ਗੱਲ, ਇੱਕ ਜਿਹੜਾ ਬਹੁਤ ਹੁਣ ਜਿਹੜਾ ਪਿੱਛੇ, ਤੁਸੀਂ ਮੇਰੀ ਇੱਕ ਰਿਕੁਐਸਟ ਹੈਗੀ ਤੁਹਾਨੂੰ, ਤੁਸੀਂ ਸਵਾਲ ਪੁੱਛੀ ਜਾਓ ਜਵਾਬ ਲਈ ਜਾਓ,
ਇਵੇਂ ਇਕੱਠੇ ਚਾਰ ਸਵਾਲ ਕਰਕੇ ਜਵਾਬ ਲੋਗੇ ਕੋਈ ਜਵਾਬ ਤਾਂ ਮੈਂ ਤੁਸੀਂ ਦੇ ਚੁੱਕੇ ਹੋ ਅੱਛਾ ਅੱਛਾ ਤੁਸੀਂ ਜਵਾਬ ਦੇ ਚੁੱਕੇ ਹੋ ਨਾ ਮੈਂ ਹੁਣ ਕੁਐਸਚਨ ਵਿੱਚ ਪਾਵਾਂਗਾ ਅੱਛਾ ਤੁਸੀਂ ਚਾਰੋਂ ਜਵਾਬ ਦੇ ਚੁੱਕੇ ਹੋ ਅੱਛਾ ਠੀਕ ਹੈ ਨਾ ਇੱਕ ਗੱਲ ਮੈਂ ਇਹਦੇ 'ਚ ਹੋਰ ਕਹਿਣਾ ਚਾਹੁੰਦਾ ਤੁਹਾਨੂੰ ਮੇਰੇ ਖਿਆਲ ਸਾਰੀ ਦੁਨੀਆ ਦੇ ਹਿੰਦੁਸਤਾਨ 'ਚ ਸਭ ਨੂੰ ਪਤਾ ਹੈ ਕਿ ਜਦ ਕੋਈ ਚੀਜ਼ ਖਰੀਦਦਾ ਹੈਗਾ ਜਿਹਨੇ 300 ਕਰੋੜ ਦੀ ਜਗ੍ਹਾ ਖਰੀਦੀ ਹੋਏਗੀ ਉਸ 'ਚ ਕੋਈ ਬਾਲਾ ਸਾਹਿਬ ਦੀ ਨੁੱਕਰ ਵੀ ਆਪਣੇ ਕਬਜ਼ੇ 'ਚ ਰੱਖੀ ਸੀ ਠੀਕ ਹੈ 350 ਕਰੋੜ ਰੁਪਏ ਦੀ ਵਕਤ ਅੱਜ ਵੀ ਬੜੀ ਹੈ ਠੀਕ ਹੈ ਹਾਂਜੀ ਔਰ ਅੱਜ ਵੀ 350 ਕਰੋੜ ਰੁਪਏ ਵਿੱਚ 10 ਏਕੜ ਜਗ੍ਹਾ ਦਿੱਲੀ ਦੇ ਵਿੱਚ ਬੜੇ ਆਰਾਮ ਨਾਲ ਮਿਲ ਜਾਏਗੀ ਠੀਕ ਹੈ ਬੜੇ ਆਰਾਮ ਜਿੱਥੇ ਚਾਹੋਗੇ ਮਿਲ ਜਾਏਗੀ ਮੈਂ ਪੁੱਛਣਾ ਚਾਹੁੰਦਾ ਕਿ ਕੋਈ 5 ਕਰੋੜ ਦੀ ਚੀਜ਼ ਖਰੀਦਦਾ 2 ਕਰੋੜ ਦੇਣ ਤੋਂ ਬਾਅਦ ਕਹਿੰਦਾ ਮੈਨੂੰ ਕਬਜ਼ਾ ਦੇ ਦੇ ਬਾਈ ਠੀਕ ਹੈ ਉਹ ਕਬਜ਼ਾ ਲੈਂਦਾ ਹੈ 300 ਕਰੋੜ ਦੇਣ ਤੋਂ ਬਾਅਦ 350 ਦੇਣ ਤੋਂ ਬਾਅਦ ਕੋਈ ਕਬਜ਼ਾ ਕਿਸੇ ਨੇ ਕੀਤਾ ਹੈ ਕੋਈ ਦੱਸ ਸਕਦਾ ਵੀ ਉੱਥੇ ਇਹਨੇ ਇਹਨੇ ਕਬਜ਼ਾ ਲੈ ਲਿਆ ਸੀ ਜੀ ਦੱਸ ਸਕਦਾ ਹੈ ਸ਼ੁਰੂਆਤ ਕਰਨ ਵਾਸਤੇ ਅਰਦਾਸ ਕਰਨ ਗਿਆ ਤਾਂ ਤੁਸੀਂ ਉਹਦਾ ਨਾਂ ਕਿ ਉਹਨਾਂ ਇੱਕੋ ਗੱਲ 'ਤੇ ਕਿਹਾ ਵੀ ਸਤਾਲ ਨਹੀਂ ਬਣਨ ਦੇਣਾ ਪ੍ਰੇਮ ਪ੍ਰਕਾਸ਼ ਸਿੰਘ ਬਾਦਲ ਦੇ ਲੀਡਰ ਦੀ ਪੂਰਤੀ ਵਾਸਤੇ ਜਿਹੜਾ ਤੁਸੀਂ ਗੁਨਾਹ ਕੀਤਾ ਹੈ ਤੁਸੀਂ ਬਾਲਾ ਸਾਹਿਬ ਗੁਰਦੁਆਰੇ ਦੇ ਉੱਤੇ ਸ਼ਰਾਬ ਦੀਆਂ ਬੋਤਲਾਂ ਬੀਅਰ ਦੀਆਂ ਬੋਤਲਾਂ ਪੱਥਰ 'ਤੇ ਡਾਂਗਾਂ ਵਰਸਾਈਆਂ ਹਰਮਿੰਦਰ ਸਿੰਘ ਅਤੇ ਉਹਨਾਂ ਦੇ ਸਾਥੀਆਂ ਨੂੰ ਜ਼ਖਮੀ ਕੀਤਾ ਹਸਪਤਾਲ ਵਾਲਿਆਂ ਨੂੰ ਜ਼ਖਮੀ ਕੀਤਾ ਤੁਸੀਂ ਮਤਲਬ ਕੋਈ ਦੱਸ ਸਕਦੇ ਹੋ ਕਿਸੇ ਦਾ ਕਬਜ਼ਾ ਕੋਈ ਆਇਆ ਹੋਵੇ ਜਾਂ ਉਸ ਤੋਂ ਬਾਅਦ ਕੋਈ ਹੋਵੇ ਕਿਤਨਾ ਝੂਠ ਬੋਲਣਾ ਤੁਸੀਂ ਕਿਤਨਾ ਕੁਫਰ ਤੋੜਨਾ ਤੁਸੀਂ ਇੱਕ ਇਲਜ਼ਾਮ ਹੋਰ ਲਗਾਇਆ ਜਾ ਰਿਹਾ ਆਪ ਜੀ ਦੇ ਉੱਤੇ ਕਿ ਆਪ ਜੀ ਦੇ ਕਾਰਨ ਦਿੱਲੀ ਕਮੇਟੀ ਨੂੰ ਸੰਗਤ ਦੇ ਪੈਸੇ ਦਾ 1,46,00,000 ਰੁਪਇਆ ਹਰਜ਼ਾਨਾ ਦੇਣਾ ਪਿਆ ਦੂਸਰਾ ਇੱਕ ਜਿਹੜਾ ਆਪ ਜੀ ਵੱਲ ਕਿਹਾ ਜਾ ਰਿਹਾ ਹੈ ਕਿ ਇਹਦੇ ਵਿੱਚ ਆਪ ਦੇ ਪਰਿਵਾਰ ਦੇ ਵੀ ਮੈਂਬਰ ਟਰਸਟੀ ਸਨ ਉਸ ਬਾਰੇ ਕੀ ਕਹਿਣਾ ਚਾਹੋਗੇ ਦੇਖੋ ਜੀ ਗੱਲ ਇਹ ਹੈਗੀ ਮੈਂ ਬਤੌਰ ਪ੍ਰਧਾਨ ਉੱਥੇ ਕੋਈ ਟਰਸਟੀ ਨਹੀਂ ਸੀ ਐਜ਼ ਏ ਪ੍ਰੈਜ਼ੀਡੈਂਟ ਸੀ ਜਨਰਲ ਸਕੱਤਰ ਉਹ ਪ੍ਰੈਜ਼ੀਡੈਂਟ ਇਹ ਹਮੇਸ਼ਾ ਉੱਥੇ ਜਿਹੜਾ ਵੀ ਹੋਈ ਸੀ ਉਹਦਾ ਟਰਸਟ ਦਾ ਮੈਂਬਰ ਹੋਏਗਾ ਠੀਕ ਹੈ ਹੁਣ ਮੈਂ ਪੁੱਛਣਾ ਚਾਹੁੰਦਾ ਹਰਵਿੰਦਰ ਸਿੰਘ ਸਰਨੇ ਨੂੰ ਜੇ ਟਰਸਟੀ ਬਣਾਇਆ ਗਿਆ ਹੈ ਉਸ ਟਰੱਸਟ ਦੇ ਵਿੱਚ ਇਹਨੂੰ ਕੋਈ ਸਪੈਸ਼ਲ ਨਾਮਜ਼ਦ ਕੀਤਾ ਵੀ ਇਹ ਸਾਰਿਆਂ ਤੋਂ ਉੱਪਰ ਹੋਏਗਾ ਠੀਕ ਹੈ ਹਾਂਜੀ ਔਰ ਫਿਰ ਉਸ ਟਰੱਸਟ ਦੇ ਵਿੱਚ ਹਰਵਿੰਦਰ ਸਿੰਘ ਸਰਨਾ ਨੂੰ ਨਾ ਤਾਂ ਪਹਿਲਾਂ ਚੇਅਰਮੈਨ ਬਣਾਇਆ ਨਾ ਜਨਰਲ ਸਕੱਤਰ ਬਣਾਇਆ ਠੀਕ ਹੈ ਪਹਿਲੇ ਚੇਅਰਮੈਨ ਬਣਾਇਆ ਸੀ ਸਿੰਗਾਪੁਰ ਦੇ ਜਿਹੜੇ ਰਈਸ ਸਨ ਉਹਨਾਂ ਨੂੰ ਬਣਾਇਆ ਗਿਆ ਠੀਕ ਹੈ ਤਾਂ ਕਿ ਉਹ ਦੁਨੀਆ ਦੀ ਸਾਰਿਆਂ ਕਰਕੇ ਬਣਾਉਣ ਬਾਹਰ ਦੇ ਵਿੱਚ ਜਦੋਂ ਟਾਈਮ ਨਾ ਦੇ ਸਕਦੇ ਸੀ ਤੁਲਸੀ ਨੂੰ ਬਣਾਇਆ ਗਿਆ ਠੀਕ ਹੈ ਇਹਦੇ ਤੁਹਾਨੂੰ ਮੈਂ ਦੱਸ ਦਿਆਂ 2 ਫਾਰਨਰ ਵੀ ਟਰਸਟੀ ਸਨ ਇੱਕ ਸਿੰਗਾਪੁਰ ਤੋਂ ਔਰ ਇੱਕ ਲੰਡਨ ਤੋਂ ਸਰਦਾਰ ਮਨਜੀਤ ਸਿੰਘ ਚਾਵਲਾ ਸਾਡੇ ਕੋਲ ਉਹ ਰਿਸ਼ਤੇਦਾਰੀ ਸੀ ਸਾਡੀ ਕੋਈ ਉਹਨਾਂ ਨਾਲ ਜੇ ਅਸੀਂ ਬਣਾਤਾ ਸਿਰਫ ਕੌਮ ਦੇ ਭੇਖ ਲਈ ਹੁਣ ਜੇ ਉਸ ਟਰੱਸਟ ਦੇ ਵਿੱਚ ਕੋਈ ਖਾਮੀ ਦੱਸੀ ਹੈ ਇਹਨਾਂ ਨੇ ਅੱਜ ਤੱਕ ਜੇ ਮੈਂ ਆਪਣੇ ਭਰਾ ਹਰਵਿੰਦਰ ਸਿੰਘ ਨੂੰ ਬਣਾਇਆ ਤਾਂ ਭਰਾ ਕਰਕੇ ਨਹੀਂ ਬਣਾਇਆ ਜੇ ਹਰਵਿੰਦਰ ਸਿੰਘ ਬਣਾਇਆ ਜਿਹੜੀ ਉਹਦੀ ਦੇਣ ਸੀ ਉਹ ਐਕਸ ਪ੍ਰੈਜ਼ੀਡੈਂਟ ਸੀ ਦਿੱਲੀ ਕਮੇਟੀ ਦਾ ਉਸਨੂੰ ਬਣਾਇਆ ਠੀਕ ਹੈ ਔਰ ਉਹਦੇ 'ਚ ਕਾਬਲੀਅਤ ਸੀ ਤਾਂ ਬਣਿਆ ਹੈ ਇੱਕ ਜਿਹੜਾ ਹੈਗਾ ਟਰੱਸਟ ਦਾ ਜਿਹੜਾ ਮੁੱਦਾ ਆਉਂਦਾ ਬਾਰ ਬਾਰ ਅਤੇ ਇਸ ਹੋਸਪਿਟਲ ਨੂੰ ਅਗਰ ਬਣ ਜਾਂਦਾ ਤਾਂ ਇਸ 'ਤੇ ਜਿਹੜਾ ਟਰੱਸਟ ਦਾ ਕੀ ਪ੍ਰੋਸੈਸ ਆਪ ਜੀ ਨੇ ਐਗਰੀਮੈਂਟ ਉਹਨਾਂ ਨਾਲ ਕੀਤਾ ਸੀਗਾ ਟਰੱਸਟ ਨੇ ਕਿ ਕੀ ਬੈਨੀਫਿਟ ਕਿਸੇ ਕੌਮ ਨੂੰ ਕੋਈ ਬੈਨੀਫਿਟ ਮਿਲਣਾ ਸੀ ਜਾਂ ਕੀ ਮਿਲਣਾ ਸੀਗਾ ਦੇਖੋ ਜੀ ਜਿਹੜੇ ਟਰੱਸਟੀ ਸਨ ਉਹਨਾਂ ਨੇ ਆਪਸ ਵਿੱਚ ਬੈਠ ਕੇ ਫੈਸਲਾ ਕੀਤਾ ਸੀ ਕਿਉਂਕਿ ਜਿਹੜਾ ਐਗਰੀਮੈਂਟ ਹੋਇਆ ਸੀ ਬੀ ਐਲ ਕਪੂਰ ਦੇ ਨਾਲ ਉਸ ਦੇ ਵਿੱਚ ਇਹ ਸੀ ਕਿ 30 ਸਾਲਾਂ ਦੇ ਇਹ ਐਗਰੀਮੈਂਟ ਸੀ ਉਹਨਾਂ ਦੇ ਨਾਲ 30 ਸਾਲਾਂ ਬਾਅਦ ਸਾਰਾ ਰਿਵਾਈਜ਼ ਹੋਣਾ ਸੀ ਇਹਨਾਂ ਨੇ ਕੰਟੀਨਿਊ ਕਰਨਾ ਸੀ ਜਾਂ ਕਿਸੇ ਹੋਰ ਨੇ ਆਉਣਾ ਸੀ ਜਾਂ ਜਿਹੜਾ ਉਸ ਵਕਤ ਪ੍ਰਧਾਨ ਕਮੇਟੀ ਹੋ ਗਈ ਉਹਨੇ ਜੋ ਫੈਸਲਾ ਕਰਨਾ ਉਹਦੇ ਵਿੱਚ ਇਹ ਸੀ ਕਿ 30 ਸਾਲਾਂ ਦੇ ਵਿੱਚ ਮਿਨੀਮਮ ਗਰੰਟੀ ਜਿਹੜੀ ਸੀ ਉਹ 500 ਕਰੋੜ ਦੀ ਸੀ ਔਰ ਮੈਕਸੀਮਮ ਜਿਹੜੀ ਸੀ ਉਹ ਕਹਿੰਦੇ ਸੀ 800 ਕਰੋੜ ਤੱਕ ਜਾਏਗੀ ਠੀਕ ਹੈ ਉਸ ਦੇ ਵਿੱਚ ਜਿਹੜੀ ਸਾਡੇ ਟਰੱਸਟੀ ਨੇ ਸਭ ਤੋਂ ਵਧੀਆ ਗੱਲ ਕੀਤੀ ਸੀ ਉਹ ਇਹ ਸੀ ਕਿ ਉਹਨਾਂ ਨੇ ਪ੍ਰੋਫਿਟ ਦੇ ਉੱਤੇ ਸ਼ੇਅਰ ਨਹੀਂ ਮੰਗਿਆ ਇਹ ਨਹੀਂ ਕਿਹਾ 20% ਸਾਡਾ ਸ਼ੇਅਰ ਹੈ 25% ਹੈ ਉਹਨਾਂ ਨੇ ਟਰਨਓਵਰ ਦੇ ਉੱਤੇ 4 ਜਾਂ 5% ਉਹਨਾਂ ਨੇ ਐਗਜੈਕਟ ਧਿਆਨ ਨਹੀਂ ਹੈ ਕਿ ਅਸੀਂ ਇਹ ਤੁਸੀਂ ਦਿਓਗੇ ਠੀਕ ਹੈ ਤੁਸੀਂ ਕੀ ਕਰਨਾ ਕੀ ਨਹੀਂ ਸਾਨੂੰ ਪਤਾ ਜੇ ਤੁਹਾਨੂੰ 100 ਕਰੋੜ ਆਉਂਦਾ ਤਾਂ 5 ਕਰੋੜ ਰੁਪਇਆ ਦਿੱਲੀ ਕਮੇਟੀ ਦਾ ਠੀਕ ਹੈ 300 ਕਰੋੜ ਦੀ ਟਰਨਓਵਰ ਹੈ ਅਤੇ 15 ਕਰੋੜ ਰੁਪਇਆ ਦਿੱਲੀ ਕਮੇਟੀ ਦਾ ਤਾਂ ਫਾਇਦਾ ਹੈ ਨੁਕਸਾਨ ਹੈ
ਦਿੱਲੀ ਕਮੇਟੀ ਦਾ ਕੋਈ ਲੈਣਾ ਦੇਣਾ ਨਹੀਂ ਹੈ। ਠੀਕ ਹੈ। ਉਹ ਜਿਹੜੀ ਆਮਦਨ ਸੀ, ਉਸ ਆਮਦਨ ਦਾ ਜਿਹੜਾ ਉਹ ਟਰੱਸਟ ਨੇ ਫੈਸਲਾ ਕੀਤਾ ਸੀ, ਉਹ ਇਹ ਕੀਤਾ ਸੀ ਕਿ ਇਸ ਟਰੱਸਟ ਦੀ ਕਮਾਈ ਨੂੰ ਲੋਕਾਂ ਦੀ ਹੈਲਥ ਵਾਸਤੇ ਔਰ ਐਜੂਕੇਸ਼ਨ ਵਾਸਤੇ ਖਰਚ ਕੀਤਾ ਜਾਏਗਾ, ਨਥਿੰਗ ਐਲਸ। ਜੀ, ਪਰ ਜਿਹੜਾ ਜਿਸ ਹਿਸਾਬ ਨਾਲ ਆਪ ਕਹਿ ਰਹੇ ਹੋ ਕਿ 500 ਕਰੋੜ ਰੁਪਇਆ 30 ਸਾਲਾਂ ਦਾ, ਉਸ ਹਿਸਾਬ ਨਾਲ ਮਿਨੀਮਮ 17 ਕਰੋੜ ਰੁਪਇਆ ਸਾਲ ਦਾ। ਹਾਂਜੀ। ਅਤੇ 17 ਕਰੋੜ ਰੁਪਇਆ ਦਾ ਬਜਟ ਕੀ ਸਿਰਫ ਇਸੇ ਕੰਮ ਵਾਸਤੇ ਸੀਗਾ? ਅਤੇ ਅੱਜ ਕੱਲ੍ਹ ਇੱਕ ਗੱਲ ਇਹ ਦੱਸੋ, ਅਸੀਂ ਕੋਈ ਇੱਕ ਹਸਪਤਾਲ ਖੋਲ੍ਹ ਕੇ ਬਹਿ ਜਾਣਾ ਸੀ? ਇਸਦੇ ਨਾਲ ਹੋਰ 100-100 ਬੈੱਡ ਦੇ, 200-200 ਬੈੱਡ ਦੇ ਹਸਪਤਾਲ ਨਹੀਂ ਸੀ ਖੋਲ੍ਹਣੇ? ਕੀ ਐਜੂਕੇਸ਼ਨ ਸਾਡੇ ਇਦਾਰੇ ਪੂਰੇ ਹੋ ਗਏ ਸਨ, ਅਸੀਂ ਹੋਰ ਐਜੂਕੇਸ਼ਨ ਨਹੀਂ ਸੀ ਖੋਲ੍ਹ ਸਕਦੇ? ਅਸੀਂ ਯੂਨੀਵਰਸਿਟੀਆਂ ਨਹੀਂ ਸੀ ਬਣਾ ਸਕਦੇ? ਹੈਂਜੀ। 3 ਸਾਲ ਦੀ ਕਮਾਈ ਦੇ ਨਾਲ ਅਸੀਂ ਹਸਪਤਾਲ ਹੋਰ ਖੋਲ੍ਹ ਸਕਦੇ ਸਾਂ, 3 ਸਾਲ ਦੇ ਉਸ ਤੋਂ ਅਗਲੇ ਕਮਾਈ ਨਾਲ ਐਜੂਕੇਸ਼ਨ ਇੰਸਟੀਟਿਊਸ਼ਨ ਖੋਲ੍ਹ ਸਕਦੇ ਸਾਂ। ਜਿਹੜੇ ਗਰੀਬ ਬੱਚੇ ਨਹੀਂ ਐਜੂਕੇਸ਼ਨ, ਹਾਇਰ ਐਜੂਕੇਸ਼ਨ ਲੈ ਸਕਦੇ, ਉਹਨਾਂ ਨੂੰ ਅਸੀਂ ਫੰਡ ਦੇ ਸਕਦੇ ਸਾਂ, ਸਕਾਲਰਸ਼ਿਪ ਦੇ ਸਕਦੇ ਸਾਂ। ਜਿਹੜੇ ਅੱਜ ਸਾਡੇ ਜਿਹੜਾ ਅਸੀਂ ਸ਼ੁਰੂ ਕੀਤਾ ਸੀ IAS IFS IPS ਵਾਸਤੇ ਇੰਸਟੀਟਿਊਸ਼ਨ, ਗੁਰੂ ਤੇਗ ਬਹਾਦਰ ਖਾਲਸਾ ਕਾਲਜ ਦੇ ਵਿੱਚ ਉਹ ਜੇ ਇੰਸਟੀਟਿਊਸ਼ਨ ਖੋਲ੍ਹ ਕੇ ਬੱਚਿਆਂ ਨੂੰ IAS ਅਫਸਰ ਅਤੇ IRS ਅਫਸਰ ਔਰ IAS ਅਫਸਰ ਬਣਾ ਸਕਦੇ ਸਾਂ। ਇਹ ਕੋਈ ਬਹੁਤੇ ਤੁਹਾਨੂੰ ਕੋਈ ਤੁਸੀਂ ਕਿਸੇ ਦੋ ਕਿ ਇਹ 500 ਕਰੋੜ ਰੁਪਇਆ ਬਹੁਤ ਸੀ, ਇਹ ਖਤਮ ਨਹੀਂ ਹੋਣਾ ਸੀ। ਸਰ ਜੀ, ਇੱਕ ਜਿਹੜਾ ਕੁਸ਼ਚਨ ਮੈਂ ਦੁਬਾਰਾ ਪੁੱਛ ਰਿਹਾ ਵਾਂ, ਆਂਸਰ ਆ ਚੁੱਕਾ ਹੈ ਕਿ ਸਰ ਜੀ, ਜਿਹੜਾ ਇੱਕ ਇਲਜ਼ਾਮ ਲੱਗਦਾ ਰਿਹਾ ਆਪ ਜੀ ਵੱਲ ਕਿ ਜਿਹੜਾ ਟਰੱਸਟ ਸੀਗਾ ਉਹਦੇ ਵਿੱਚ ਜੋ ਟਰੱਸਟੀ ਨੇ ਇੱਕ ਐਗਰੀਮੈਂਟ ਕੀਤਾ ਸੀ ਉਸਨੂੰ ਵੀ ਉਹਨਾਂ ਨੇ ਉਜਾਗਰ ਨਹੀਂ ਕੀਤਾ, ਉਸ ਬਾਰੇ ਆਪ ਕੀ ਕਹਿਣਾ ਚਾਹੋਗੇ? ਮੈਂ ਕਹਿ ਰਿਹਾ ਜੀ, ਸਭ ਤੋਂ ਝੂਠ ਬੋਲਦੇ ਹਨ। 2007 ਅਖੀਰ ਦੇ ਵਿੱਚ ਅਵਤਾਰ ਸਿੰਘ ਆਟੋਪਿਨ ਨੇ ਸਾਡੇ ਕੋਲ ਕਿਹਾ ਵੀ ਅਸੀਂ ਅਗਲੀਆਂ ਚੋਣਾਂ ਵਿੱਚ ਤੁਹਾਡੇ ਨਾਲ ਰਲ ਕੇ ਐਗਜੈਕਟਿਵ ਦੀ ਚੋਣ ਲੜਨਾ ਚਾਹੁੰਦੇ ਹਾਂ। ਠੀਕ ਹੈ। ਪਰ ਉਸ ਤੋਂ ਪਹਿਲੇ ਮੈਨੂੰ ਟਰੱਸਟ ਦੀ ਕਾਪੀ ਦਿੱਤੀ ਜਾਏ। ਠੀਕ ਹੈ। ਉਹ ਟਰੱਸਟ ਦੀ ਕਾਪੀ ਅਸੀਂ ਖੁਦ ਅਵਤਾਰ ਸਿੰਘ ਆਟੋਪਿਨ ਦੇ ਘਰ ਪਹੁੰਚਾ ਕੇ ਆਏ ਹਾਂ। ਠੀਕ ਹੈ। ਇਹ ਵਾਲਾ ਤਕੜਾ ਜਿਹੜਾ ਹੈ, ਕੋਈ ਵੀ ਟਰੱਸਟ ਬਣੇ, ਕਦੇ ਤੁਸੀਂ ਵੇਖਦੇ ਹੋ ਉਹਦੇ ਟਰੱਸਟ ਦੀਆਂ ਕਾਪੀਆਂ ਬਾਜ਼ਾਰਾਂ 'ਚ ਖਿੰਡਦੀਆਂ ਜਾਣ, ਬਾਜ਼ਾਰਾਂ 'ਚ ਦੇਤੀਆਂ ਜਾਣ, ਜਿਹੜਾ ਮਰਜ਼ੀ ਉੱਠੇ ਤਾਂ ਉੱਠ ਕੇ ਉਹ ਕਹੇ ਜੀ ਇਹ ਕਲਾਸ ਹੈ ਬਿੰਦੂ ਨੇ ਠੀਕ ਤਾਂ ਮੁਕੱਦਮਾ ਕਰੇ। ਸੀਕ੍ਰੀਸੀ ਇਜ਼ ਦੇਅਰ ਐਂਡ ਸ਼ੁੱਡ ਬੀ ਦੇਅਰ। ਮੈਂ ਉਸ ਤੋਂ ਪੁੱਛਣਾ ਚਾਹੁੰਦਾ ਹਾਂ, ਅੱਜ ਤੁਹਾਨੂੰ 4 ਸਾਲ ਹੋ ਗਏ ਲਾਇਆ, ਉਹ ਟਰੱਸਟ ਦੀਆਂ ਕਾਪੀਆਂ ਤੁਹਾਡੇ ਕੋਲ ਨੇ, ਉਹਦੇ 'ਚ ਕੋਈ ਨੁਕਸ ਕੱਢਿਆ ਜੇ? ਇਹ ਕਹਿਣਾ ਜੀ ਤੂੰ ਆਪਣੇ ਭਰਾ ਨੂੰ ਕਿਉਂ ਪਾਇਆ? ਹੈਂ, ਕਦੀ ਬਾਦਲ ਨੂੰ ਪੁੱਛਿਆ ਨਾ ਬਈ ਤੂੰ ਕਿਉਂ ਆਪ ਬਣ ਗਿਆ, ਤੇਰਾ ਪੁੱਤਰ ਕਿਉਂ ਬਣ ਗਿਆ, ਤਾਂ ਫਲਾਣਾ ਕਿਉਂ, ਤੇਰਾ ਸਾਰਾ ਖਾਨਦਾਨ ਕਿਉਂ ਬਣ ਗਿਆ ਟਰੱਸਟੀ? ਹੈਂ, ਕਦੀ ਬਾਦਲ ਨੂੰ ਪੁੱਛਿਆ ਨਾ ਵੀ ਤੈਨੂੰ ਬਾਦਲ ਨੂੰ ਨਜ਼ਰ ਨਹੀਂ ਆਇਆ ਬਾਬਾ ਹਰਭਜਨ ਸਿੰਘ ਨੇ ਨਹੀਂ ਪੱਤਰ ਰੱਖਿਆ ਤਾਂ ਹੁਣ ਮੈਂ ਕਿਉਂ ਰੱਖਾਂ? ਇੱਕ ਪੈਸੇ ਦਾ 100ਵਾਂ ਹਿੱਸਾ ਹੈ, ਫਲਾ ਨਹੀਂ ਕੱਢ ਸਕਿਆ, ਨੁਕਸ ਨਹੀਂ ਕੱਢ ਸਕਿਆ। ਸਾਡੇ ਨਾਲੋਂ ਫੁਲਕਾ ਸਾਹਿਬ ਕਿਸੇ ਕੋਲੋਂ ਨਾਰਾਜ਼ ਹੋ ਗਏ, ਪਰ ਸਾਡੇ ਟਰੱਸਟ ਦੇ ਖਿਲਾਫ਼ ਉਹ ਕੋਈ ਗੱਲ ਨਹੀਂ ਕਹਿ ਸਕੇ ਅੱਜ ਤੱਕ। ਸਟੇਨਡ ਰਿਲੇਸ਼ਨਸ ਹੋਣ ਦੇ ਬਾਵਜੂਦ ਉਹਨਾਂ ਨੇ ਡਿਗਨਿਟੀ ਕਾਇਮ ਰੱਖੀ ਹੈ, ਮੇਨਟੇਨ ਰੱਖੀ ਹੈ। ਅੱਜ ਜਿਹੜੀ ਉਹ ਇੱਕ ਬਿਲਡਿੰਗ ਹੈ ਉਹ ਖੰਡਰ ਦਾ ਰੂਪ ਬਣ ਚੁੱਕੀ ਹੋਈ ਹੈ, ਅਤੇ ਆਉਣ ਵਾਲੇ ਟਾਈਮ ਵਿੱਚ ਕੀ ਸੋਚਦੇ ਹੋ ਕਿ ਹੁਣ ਉਸ ਦੇ ਉੱਤੇ ਕੀ ਹੋ ਸਕੇਗਾ, ਜਾਂ ਉਹ ਖੰਡਰ ਦਾ ਖੰਡਰ ਹੀ ਰਹਿ ਪਾਏਗੀ? ਦੇਖੋ ਜੀ, ਹੋਣਾ ਕੀ ਹੈ ਤਾਂ ਕਾਲੂ ਪੁਰਸ਼ ਨੂੰ ਪਤਾ। ਠੀਕ ਹੈ। ਪਰ ਇੱਕ ਗੱਲ ਮੈਂ ਬਿਲਕੁਲ ਕਲੀਅਰ ਕੱਟ ਕਹਿ ਦੇਣਾ ਚਾਹੁੰਦਾ ਕਿ ਜੇ ਸਾਨੂੰ ਸੇਵਾ ਅਕਾਲ ਪੁਰਖ ਨੇ ਦਿੱਤੀ, ਦਿੱਲੀ ਦੀ ਸੰਗਤ ਨੇ ਸਾਡੇ 'ਤੇ ਭਰੋਸਾ ਕੀਤਾ, ਇਹ ਹਸਪਤਾਲ ਖਾਲੀ ਦਿੱਲੀ ਦੀ ਸੰਗਤ ਵਾਸਤੇ ਨਹੀਂ, ਸਮੁੱਚੀ ਮਨੁੱਖਤਾ ਦੇ ਲਈ ਸਭ ਤੋਂ ਬਿਹਤਰੀਨ ਹਸਪਤਾਲਾਂ ਵਿੱਚੋਂ ਇੱਕ ਹਸਪਤਾਲ ਇਹ ਬਣਾਇਆ ਜਾਏਗਾ। ਸਰ ਜੀ, ਅੱਜ ਸੰਗਤ ਦੀ ਕਚਹਿਰੀ ਵਿੱਚ ਜੋ ਸੰਗਤ ਦੇ ਇਲਜ਼ਾਮ ਸਨ ਉਹ ਆਪ ਜੀ ਬਾਲਾ ਸਾਹਿਬ ਦੇ ਹੋਸਪਿਟਲ ਦੇ ਮੁੱਦੇ 'ਤੇ ਉਹ ਆਪ ਜੀ ਨਾਲ ਸਾਂਝੇ ਕੀਤੇ। ਅਗਲੇ ਪ੍ਰੋਗਰਾਮ ਵਿੱਚ ਆਪ ਜੀ ਨਾਲ ਫਿਰ ਕੁਛ ਇਹੋ ਜਿਹੇ ਸਵਾਲਾਂ ਦਾ ਜਵਾਬ ਲੈ ਕੇ ਆਵਾਂਗੇ। ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਮੈਂ ਵੀ ਇੱਕ ਗੱਲ ਕਹਿਣ ਦੇਣੀ ਚਾਹੁੰਦਾ ਵਾਂ ਕਿ ਅੱਜ ਤੁਸੀਂ ਬਹੁਤ ਵੱਡੀ ਕੌਮ ਦੀ ਸੇਵਾ ਕੀਤੀ ਹੈ, ਮੇਰੇ ਕੋਲ ਇਹਨਾਂ ਗੱਲਾਂ ਬਾਰੇ ਪੁੱਛ ਗਿਆ, ਜਿਸ ਦੇ ਲਈ ਮੈਂ ਆਪ ਜੀ ਦਾ ਧੰਨਵਾਦੀ ਹਾਂ। ਮੈਂ ਉਹਨਾਂ ਨੂੰ ਕਹਿਣਾ ਵਾਂ ਕਿ ਮੇਰੇ 14-15 ਸਾਲ ਦੀ ਸੇਵਾ ਦੇ ਦਰਮਿਆਨ ਕੋਈ ਇੱਕ ਨੁਕਸ ਕੱਢ ਕੇ ਦੱਸ ਦਿਓ, ਤਾਂ ਉਹਦੇ ਬਾਰੇ ਕੋਈ ਹੈ ਉਹ ਸਵਾਲ ਪੁੱਛੋਗੇ ਤਾਂ ਮੈਨੂੰ ਬੜੀ ਖੁਸ਼ੀ ਹੋਏਗੀ ਤੁਹਾਨੂੰ ਜਵਾਬ ਦੇਣ 'ਚ। ਇਹ ਤੁਸੀਂ ਬੜੀ ਵੱਡੀ ਨਿਗਰ ਸੇਵਾ ਕਰ ਰਹੇ ਹੋ, ਸੰਗਤ ਨੂੰ ਹਰ ਤਰ੍ਹਾਂ ਦੱਸ ਰਹੇ ਹੋ,
ਮੈਂ ਧੰਨਵਾਦੀ ਹਾਂ ਤੁਹਾਡਾ। ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਠੀਕ ਹੋਈਏ ਹੈਂ।